ਜਿਹੜਾ ਇਹਨੂੰ ਇਹ 'ਚ ਪਾਣੀ ਕਿੰਨਾ ਹੈ, ਠੀਕ ਹੈ। ਤੇ ਇਹ ਦੂਜੀਆਂ ਜਿਹੜੀਆਂ ਚੀਜ਼ਾਂ ਨੇ, ਇਹ ਗਰਮ ਵਾਲਾ, ਇਹ ਇਹਨੂੰ ਹੰਗਾਲਣ ਵਾਲਾ ਜਾਂ ਨਿਤਾਰਨ ਕਹਿੰਦੇ ਨੇ, ਇਹ ਸਪਿਨ ਕਰਨ ਵਾਲਾ, ਇਹ ਟੱਪ ਨੂੰ ਡਰਾਈ ਕਰਨ ਵਾਲਾ, ਠੀਕ ਹੈ। ਉਸ ਤੋਂ ਬਾਅਦ ਨਾਰਮਲ ਕੱਪੜੇ, ਹੈਵੀ ਕੱਪੜੇ, ਕੁਇਕ ਵਾਸ਼ ਜੇ ਕਰਨਾ ਹੈ, ਇਹ ਪਾਵਰ ਬਟਨ ਹੈ, ਸਟਾਰਟ ਪਲੇ ਕੁਛ, ਇਹ ਪ੍ਰੋਗਰਾਮ ਇੱਥੋਂ ਹੁੰਦਾ, ਵਾਟਰ ਲੈਵਲ ਇੱਥੋਂ ਹੁੰਦਾ, ਢੋਕਣੀ ਦਾ ਇੱਥੋਂ ਹੁੰਦਾ, ਇਹ 2 ਬਟਨਾਂ ਦਾ ਚਾਈਲਡ ਲੌਕ ਲੱਗਦਾ। ਗੱਲਾਂ ਹੁਣ ਭਰ ਲਈ ਨਾ, ਵਨ ਟੱਚ ਟੈਕਨੋਲੋਜੀ ਹੈ, ਹੱਥ ਦੀ ਤਰ੍ਹਾਂ ਧੋਂਦੀ ਹੈ, ਠੀਕ ਹੈ। 5-7 ਮਿੰਟ ਦੀ ਬਣਾ ਲਾ, 5 ਮਿੰਟ